बिस्मिल्लाहिर्रहमानिर्रहीम, अस्सलाम वालेकुम मेरे तमाम राणा भाइयों की हाल चाल। उम्मीद करनी है कि ठीक ठाक उसो और अल्लाह पाक का शुक्र है कि असं ठीक ठाक हाँ। जिते रोज तो मुस्कुराते रहो, साढ़िया तमाम हमेशा थोड़े नाल हैं। अल्लाह पाक खुश रखे, आबाद रखे साढ़े सब भैन भाइयों जो बीमार है, अल्लाह पाक उन्होंने तंदुरुस्ती देवे। जिन्हें कोई कारोबार नहीं है, अल्लाह पाक उन्होंने कारोबार देवे। और अल्लाह पाक जी जिन्हें कोई औलाद नहीं है, अल्लाह पाक जी औलाद देवे उन्होंने। और अल्लाह पाक सब ढेर सारिया खुशियां देवे, अल्लाह पाक सब परेशानियां दूर करे और अल्लाह पाक खुश रखे सबनों। और अल्लाह पाक नूं याद करके अज के भी लोग का करने है आगाज़। और जी अज ना काफ़ी लेट असं उठे है, क्योंकि अज इतवार है, अभी बच्चों स्कूलों में छुट्टी हैगी सी, ना स्कूलों भी छुट्टी हैगी, सपारा पढ़न तो भी छुट्टी हैगी सी। इस वास्ते असं थोड़ा जहा लेट उठे हैं, तो हूँ लगे हैं करन नाश्ता। जेड़े मेरे प्यारे भाई बहन ने नाश्ता करना हो जी, बिस्मिल्लाह जी आ कर सकते हो। मिस्त्री भाई होर ने आके अल्लाह नूं याद किया है, तो अपना काम शुरू कर लिया है। चाय वगैरह पा देनी है, क्योंकि इन्होंने आंदे चाह दे दी है। इस वास्ते बाकी आप तो काम शुरू की खड़े हैं। हाँ जी, तो माशाल्लाह मैं किचन वगैरह साफ कर लिया कर, और नाश्ता भी बच्चों करवा लिया है, और मिस्त्री भाई और चाय भी दे दी है। और जी मैं माशाल्लाह किचन सारे बर्तन वगैरह धो के रख लिया गए, और सलैपा साफ करके, तो मिस्त्री भाई और भी अपना मसाला वगैरह बना लिया है। और जी अल्लाह नूं याद करके वो भी लग गए है। माशाल्लाह जी आ कमरा तो बिल्कुल लोहे तरह हो गया पक्का, क्योंकि माशाल्लाह काफ़ी माल बड़ा प्यारा पाया है इन। तो माशाल्लाह जी अपना अपना काम ला गए है, अल्लाह नूं याद करके काफ़ी टाइम। हाँ जी, तो माशाल्लाह दरवाजे वाली पट्टी भी ला ली हैगी है, माशाल्लाह। और माशाल्लाह ना अद्धा हो गया है कमरा, थले थले जो मसाला लाना सी भाई और ला लिया है। और माशाल्लाह बस थोड़ा जहा पासा रह गया, इंशाल्लाह भी ला लेंगे हमने। हाँ जी, तो माशाल्लाह इस कमरे के ना मसाला सारा तकरीबन लग गया है, और पट्टी भी लग गई, हम इतने वाली पट्टी रह गई वो भी लानी हैगी है। और जी इस रंग पा के रलाते पै गए, इनके जी पाई हैगी है पीली रंग, पीली पाई सी तो इन पीली हैगी है। माशाल्लाह जी हम हाथों ना रला के फिर बच्चे रला के दूसरे पाई ने भी और जी अपना मटीरियल है ना कर दिता है, इकट्ठा कर लिया है करके, तो फिर पा गए। इस तरीके हाथों ना रलेगा सारा। बाकी जड़ा है ना आ बजरी वगैरह ये भी सड़ ली है, इन्हें हूँ इस तरह पानी मार के ना, तो फिर नाल दूसरी हर चीज़ में पा लैन गए। हाँ जी, तो माशाल्लाह जड़ा इधर वाला फुल हैगा सी ना मिस्त्री भाई और उन्होंने भी बुराई कर दी हैगी है, इन जी रंग पाई हैगी है पीली।
ਹੋਰ ਜੀ ਇਬਰਾਹਿਮ ਵੀ ਅੱਜ ਮੇਰੇ ਛੁੱਟੀ ਹੈਗੀ ਹੈ, ਗਾ ਰਹੀ ਹੈਗਾ ਇਬਰਾਹਿਮ, ਇਬਰਾਹਿਮ ਮਾਸ਼ਾਅੱਲਾ ਗਾ ਰਹੀ ਹੈਗਾ। ਅਤੇ ਬਾਕੀ ਜੀ ਥੋੜ੍ਹਾ ਜ਼ਿਆਦਾ ਹੈਗਾ ਮਾਸ਼ਾਅੱਲਾ ਸਾਰਾ ਬਾਹਰ ਲਿਆਗਾ, ਬੜਾ ਪਿਆਰਾ ਲੱਗੇਗਾ, ਜਦੋਂ ਰਗੜਾਈ ਹੋਈ ਨਾ ਜ਼ਿਆਦਾ ਪਿਆਰਾ ਲੱਗਣਗੇ। ਅੱਲਾ ਪਾਕ ਜੀ ਖੈਰ ਕਰੇਗਾ ਜੀ, ਅੱਲਾ ਪਾਕ ਜੀ ਹਰ ਨੂੰ ਹਿੰਮਤ ਦੇਵੇ ਸੋਹਣਾ ਘਰ ਬਣਾਉਣ ਦੀ। ਹਾਂਜੀ ਅਤੇ ਮਾਸ਼ਾਅੱਲਾ ਕਮਰੇ ਦੀਆਂ ਪੱਟੀਆਂ ਪੂਰੀਆਂ ਹੋ ਗਈਆਂ, ਰੁਮਾਲ ਵੀ ਇੱਦਾਂ ਪਾ ਦਿੱਤਾ ਹੈਗਾ। ਔਰ ਜੀ ਮਾਸ਼ਾਅੱਲਾ ਵਾਸ਼ਰੂਮ ਵਾਲੀ ਸਾਈਡ 'ਤੇ ਵੀ ਨਾ ਆਹ ਪੱਟੀਆਂ ਲੱਗ ਗਈਆਂ ਹੈਗੀਆਂ, ਔਰ ਫੁੱਲ ਵੀ ਉੱਤੇ ਲਾਉਣਾ ਹੈਗਾ ਉੱਥੇ। ਇਹ ਵੀ ਹੁਣ ਚਾਚਾ ਲੱਗਾ ਹੋਇਆ ਲਾਉਣ ਨੂੰ, ਅੱਲਾ ਖੈਰ ਕਰਦਾ ਇਹ ਵੀ ਲੱਗ ਜਾਂਦਾ ਹੈਗਾ ਅਤੇ ਇੱਥੇ ਮਾਲ ਪਾ ਜਾਵੇਗਾ ਸ਼ਾਮ ਤੱਕ ਇਨਸ਼ਾਅੱਲਾ। ਕਮਰੇ ਦਾ ਵੀ ਹੋ ਜਾਣਾ, ਵਾਸ਼ਰੂਮ ਦਾ ਵੀ ਹੋ ਜਾਵੇਗਾ, ਔਰ ਬਾਕੀ ਆਹ ਸਮਾਨ ਜਿਹੜਾ ਨਾ ਇੱਥੇ ਇਕੱਠਾ ਹੋਇਆ, ਬਾਕੀ ਲੱਗੇ ਹੋਣ ਆਪਣੇ ਕੰਮ ਨੂੰ। ਵਿੱਚ ਇਹਦੇ ਨਾ ਪਾਊਡਰ ਜਿਹਾ ਪਾਇਆ ਹੈਗਾ, ਚਿੱਟਾ ਜਿਹੜਾ ਪਾਊਡਰ ਆਇਆ ਹੈਗਾ ਨਾ ਪੱਥਰ ਦੇ ਨਾਲ, ਉਹ ਵਾਲਾ। ਹਾਂਜੀ ਅਤੇ ਮਾਸ਼ਾਅੱਲਾ ਮਿਸਤਰੀ ਬਾਈ ਵੀ ਆਪਣਾ ਕੰਮ ਕਰਦੇ ਪਏ ਹੈਗੇ, ਔਰ ਮੈਂ ਵੀ ਨਾਲ ਨਾ 11 ਵੱਜ ਗਈ ਹੈਗੇ, ਮੈਂ ਨਾਲ ਆਸਤੇ ਆਸਤੇ ਸਬਜ਼ੀ ਸੁਬਜ਼ੀ ਬਣਾਉਣੀ ਹੈਗੀ, ਆਲੂ ਅਤੇ ਬੈਂਗਣ ਅਸੀਂ ਬੈਂਗਣ ਪਕਾਉਣੇ ਹੈਗੇ। ਅਤੇ ਮੈਂ ਕਿਹਾ ਚਲੋ ਨਾ ਇਕੱਠੀ ਬਣਾ ਲੈਂਦੀ ਹੈਗੀ ਸਬਜ਼ੀ ਅਤੇ ਬਣਾ ਕੇ ਪਰਾ ਕੋਈ, ਕਿਉਂਕਿ ਮੈਂ ਪਕਾਉਂਦੇ ਪਕਾਉਂਦੇ 12 ਵੱਜ ਜਾਂਦੇ ਹੈਗੇ ਨੇ, ਅਤੇ ਮੈਨੂੰ ਤਾਂ ਬਹੁਤ ਟਾਈਮ ਨਾਲ ਲੱਗ ਜਾਂਦੀ ਕਿਉਂਕਿ ਸੁਬਹ ਚਾਹ ਪੀਂਦੀ ਹੈ ਇਕੱਲੀ, ਅਤੇ ਨਾਸ਼ਤਾ ਥੋੜ੍ਹਾ ਜਿਹਾ ਫੇਰ ਕਰੀ ਜਾਏ, ਅਤੇ ਇਸ ਵਾਸਤੇ ਅਤੇ ਹੁਣ ਸਬਜ਼ੀ ਸੁਬਜ਼ੀ ਬਣਾ ਕੇ ਨਾ ਨਾਲ ਰੱਖ ਲੈਂਦੀ ਹੈਗੀ ਹੈ, ਅਤੇ ਨਾਲ ਬਾਈ ਆਪਣਾ ਮਿਸਤਰੀ ਬਾਈ ਵੀ ਮਾਸ਼ਾਅੱਲਾ ਆਪਣੇ ਕੰਮ ਲੱਗੇ ਹੋਏ ਹੈਗੇ ਨੇ, ਤਾਂ ਅੱਲਾ ਪਾਕ ਵੀ ਖੈਰ ਕਰੇਗਾ, ਅਤੇ ਆਸਤੇ ਆਸਤੇ ਕੰਮ ਖਤਮ ਹੋ ਹੀ ਜਾਣਾ ਹੈ ਜੀ। ਮਾਸ਼ਾਅੱਲਾ ਮਿਸਤਰੀ ਬਾਈ ਹੋਰਾਂ ਨੇ ਉਹਦੇ 'ਚ ਰੰਗ ਵੀ ਪਾ ਲਿਆ ਹੈਗਾ, ਔਰ ਸੀਮਿੰਟ ਵਗੈਰਾ ਰਲਾਉਂਦੇ ਪਏ ਹੈਗੇ ਨਾ, ਔਰ ਜੀ ਨਾਲ ਮੈਂ ਵੀ ਹੈ ਨਾ ਸਾਲਣ ਵੀ ਰੱਖ ਲਿਆ ਹੈਗਾ ਉੱਪਰ। ਮੈਂ ਜੀ ਆਲੂ ਬਤਾਉਂ ਜਿਹੜੇ ਹੈਗੇ ਨਾ ਰੱਖ ਲਏ ਹੈਗੇ, ਸਾਲਣ ਵੀ ਨਾਲ ਤਿਆਰ ਹੋ ਜਾਵੇਗਾ, ਔਰ ਜੀ ਨਾਲ ਮਿਸਤਰੀ ਬਾਈ ਹੋਰਾਂ ਨੇ ਆਹ ਵੀ ਮਸਾਲਾ ਤਿਆਰ ਕਰ ਲਿਆ ਹੈਗਾ, ਅਤੇ ਦੂਸਰਾ ਵੀ ਇਹ ਜੀ ਹੁਣ ਇਕੱਠਾ ਨਾ ਇਸ ਕਮਰੇ 'ਚ ਵੀ ਪੈ ਜਾਵੇਗਾ, ਔਰ ਜਿਹੜਾ ਵਾਸ਼ਰੂਮ ਦੇ ਕੋਲ ਹੈਗਾ ਨਾ ਉੱਥੇ ਵੀ ਸਾਰਾ ਪੈ ਜਾਵੇਗਾ। ਇਸ ਵਜ੍ਹਾ ਤੋਂ ਉਹਦੇ 'ਚ ਰੰਗ ਪਾਈ ਹੈਗੀ ਲਾਲ, ਉਸ 'ਚ ਲਾਲ ਰੰਗ ਪਾਈ ਹੈਗੀ, ਅਤੇ ਬਾਕੀ ਆਹ ਰੰਗ ਬਗੈਰ ਬਣਾਇਆ ਹੈਗਾ, ਅਤੇ ਅੱਲਾ ਪਾਕ ਜੀ ਖੈਰ ਕਰੇਗਾ, ਅਤੇ ਇਨਸ਼ਾਅੱਲਾ ਤਾਲਾ ਸਾਡਾ ਨਾ ਆਸਤਾ ਆਸਤਾ ਕੰਮ ਬੜਾ ਪਿਆਰਾ ਹੁੰਦਾ ਪਿਆ ਹੈਗਾ, ਅਤੇ ਇਨਸ਼ਾਅੱਲਾ ਤਾਲਾ ਅੱਲਾ ਤਾਲਾ ਦੀ ਬਰਕਤ ਨਾਲ ਨਾ ਕੰਮ ਹੋ ਜਾਵੇਗਾ ਆਸਤੇ ਆਸਤੇ ਸਾਰਾ। ਸ਼ੁਕਰ ਅਲਹਮਦੁਲਿਲਾ, ਅੱਲਾ ਪਾਕ ਜੀ ਸਾਰਿਆਂ ਨੂੰ ਹਿੰਮਤ ਦੇਵੇ ਤਕਲੀਫ ਦੇਵੇ ਜੀ, ਸਾਰੀਆਂ ਮੇਰੀਆਂ ਪਿਆਰੀਆਂ ਭੈਣਾਂ ਜਿਹੜੀਆਂ ਹੈ ਨਾ ਉਹਨਾਂ ਦੇ ਦਿਲ 'ਚ ਸ਼ੌਕ ਹੁੰਦੀ ਹੈ, ਔਰਤਾਂ ਦੇ ਦਿਲ 'ਚ ਹੀ ਸ਼ੌਕ ਹੁੰਦੀ ਕਿ ਸਾਡਾ ਘਰ ਸਭ ਤੋਂ ਪਿਆਰਾ ਹੋਵੇ। ਇਸ ਵਾਸਤੇ ਕਿ ਜਿਸ ਤਰੀਕੇ ਕਿ ਅੱਲਾ ਤਾਲਾ ਨੇ ਮੇਰੀ ਖੁਆਇਸ਼ ਪੂਰੀ ਕੀਤੀ ਹੈਗੀ ਨਾ, ਸਭ ਮੇਰੀਆਂ ਪਿਆਰੀਆਂ ਭੈਣਾਂ ਜਿਹੜੀਆਂ ਹੈਗੀਆਂ ਨਾ ਜਿਹਨਾਂ ਦੇ ਦਿਲ 'ਚ ਖੁਆਇਸ਼ ਹੈਗੀ ਨਾ ਅੱਲਾ ਤਾਲਾ ਦੀ ਸਾਰਿਆਂ ਦੀ। ਹਾਂਜੀ ਅਤੇ ਮਾਸ਼ਾਅੱਲਾ ਬਾਰਡਰ ਸਾਈਡਾਂ 'ਤੇ ਲੱਗ ਗਿਆ ਹੈਗਾ, ਭਾਈ ਉਹ ਲੰਬੇ ਪਏ ਹੈਗੇ ਨਾ, ਔਰ ਜੀ ਮਾਸ਼ਾਅੱਲਾ ਆਹ ਸਿਰ ਥੋੜ੍ਹੀ ਜਿਹੀ ਉੱਪਰ ਆਏਗੀ ਗੀ, ਫਿਰ ਇੱਧਰ ਵਿਚਲੀ ਸਾਈਡ 'ਤੇ ਫਿਰ ਲਾਉਣਗੇ, ਅਤੇ ਮਾਸ਼ਾਅੱਲਾ ਸਾਈਡਾਂ ਵਾਲਾ ਜੀ ਲੱਗਦਾ ਪਿਆ ਗਾ ਹਲੇ, ਇਹਨਾਂ ਨੂੰ ਨੁਕਰਾਂ 'ਚ ਕੋਈ ਹੋਰ ਰੰਗ ਲਾਉਣਾ ਹੈਗਾ। ਮਾਸ਼ਾਅੱਲਾ ਜੀ ਮਾਸ਼ਾਅੱਲਾ ਬੜਾ ਪਿਆਰਾ ਲੱਗਦਾ ਪਿਆ ਹੈਗਾ, ਔਰ ਫੁੱਲ ਤਾਂ ਲਾ ਦਿੱਤਾ ਹੈਗਾ, ਅਤੇ ਇਹਦੇ ਸਾਈਡਾਂ 'ਤੇ ਜਿਹੜੀ ਕੁਛ ਲੱਗੀ ਫਿਰ ਪਤਾ ਲੱਗੇਗਾ। ਮਾਸ਼ਾਅੱਲਾ ਜੀ ਇਹ ਤਾਂ ਮਹਿਸੂਸ ਹੁੰਦਾ ਪਿਆ ਹੈਗਾ, ਲੇਕਿਨ ਜਿਹੜਾ ਘਰ ਲਾਇਆ ਨਾ ਉਹਨਾਂ ਨਹੀਂ ਜ਼ਿਆਦਾ ਪਤਾ ਲੱਗਾ, ਇਹ ਮਾਸ਼ਾਅੱਲਾ ਜੀ ਪਤਾ ਲੱਗਦਾ ਪਿਆ ਹੈਗਾ ਕਿ ਰੰਗ ਪਾਈ ਹੈਗੀ। ਇਹਦਾ ਨੁਕਰਾਂ 'ਚ ਕਿਹੜਾ ਰੰਗ ਪਾਉਣਾ, ਹਾਂ ਨੁਕਰਾਂ ਦੇ ਵਿੱਚ ਨਾ ਕੋਈ ਹੋਰ ਰੰਗ ਪਾਵਾਂਗੇ ਕਿ ਜ਼ਿਆਦਾ ਜ਼ਿਆਦਾ ਸੋਹਣਾ ਲੱਗੇ।
ਬਾਰੀਆਂ ਸਾਰੀਆਂ ਇਕੱਠਾ ਅਤੇ ਅੰਮੀ ਜੀ ਮਿਸਤਰੀਆਂ ਰੋਟੀ ਦਿੰਦੀ ਪਈ ਹੈ ਅਤੇ ਮਾਸ਼ਾ ਅੱਲਾ ਬਹੁਤ ਪਿਆਰੀਆਂ ਲੱਗਦੀਆਂ ਪਏ। ਅੰਮੀ ਦੀ ਖੁਆਇਸ਼ ਹੈ ਅਤੇ ਪੀਲਾ ਰੰਗ ਪਵੇ ਅਤੇ ਮਿਸਤਰੀ ਵੀ ਕਹਿੰਦਾ ਪਿਆ। ਹਾਂਜੀ, ਅਤੇ ਮਾਸ਼ਾ ਅੱਲਾ ਮਿਸਤਰੀ ਭਾਈ ਹੋਰਾਂ ਨੇ ਰੋਟੀ ਖਾ ਲਈ ਹੈਗੀ ਆ ਔਰ ਨਾਲ ਚਾਹ ਵੀ ਦੇ ਦਿੱਤੀ ਹੈਗੀ ਹੈ। ਹੁਣ 2 ਮਿੰਟ ਸਾਹ ਲਾਇਕ ਨਾ ਅਤੇ ਫਿਰ ਆਪਣਾ ਕੰਮ ਸ਼ੁਰੂ ਕਰਨਗੇ। ਮਾਸ਼ਾ ਅੱਲਾ ਕੰਮ ਕਾਫੀ ਅੱਜ ਹੋ ਗਿਆ ਹੈਗਾ ਹੈ ਅੱਲਾ ਨੂੰ ਯਾਦ ਕਰਕੇ, ਅਤੇ ਬਾਕੀ ਹੁਣ ਚਾਹ ਪੀ ਕੇ ਜਿਹੜਾ ਰਹਿ ਗਿਆ ਹੈਗਾ ਹੈ। ਮੌਸਮ ਵੀ ਸ਼ੁਕਰ ਹੈ, ਸੁਬਹਾ ਸੁਬਹਾ ਤਾਂ ਬੜੀ ਧੁੱਪ ਨਿਕਲੀ ਹੋਈ ਸੀ ਲੇਕਿਨ ਹੁਣ ਨਾ ਬੱਦਲ ਵਗੈਰਾ ਆ ਗਏ ਹੈਗੇ। ਹਾਂਜੀ, ਅਤੇ ਮਾਸ਼ਾ ਚਾਹ ਪੀ ਕੇ ਬਾਕੀ ਜਿਹੜਾ ਕਮਰਾ ਮੁਕੰਮਲ ਹੋ ਗਿਆ ਹੈਗਾ। ਸਾਈਡਾਂ 'ਤੇ ਜਿੱਦਾਂ ਬਾਰਡਰ ਲਾਇਆ ਹੈਗਾ ਲਾਲ, ਔਰ ਜਿਹੜੇ ਡੱਬੇ ਹੈਗੇ ਨੇ ਉਹ ਭਰੇ ਹੈਗੇ ਨੇ ਪੀਲੇ, ਔਰ ਵਿੱਚੂ ਹੈਗਾ ਹੈ ਸੀਮੈਂਟ ਰੰਗ ਦਾ। ਅਤੇ ਮਾਸ਼ਾ ਅੱਲਾ ਨਾ ਬਹੁਤ ਹੀ ਪਿਆਰਾ, ਆਹ ਜੀ ਮੇਰੀ ਪਸੰਦ ਦਾ ਕਮਰਾ ਹੈਗਾ ਹੈ, ਮੈਂ ਡਿਜ਼ਾਇਨ ਆਪਣੀ ਮਰਜ਼ੀ ਨਾਲ ਰਖਾਇਆ ਹੈਗਾ ਇੱਥੇ, ਅਤੇ ਮਾਸ਼ਾ ਅੱਲਾ ਬਹੁਤ ਪਿਆਰਾ ਲੱਗਦਾ ਪਿਆ ਹੈਗਾ ਹੈ। ਔਰ ਜੀ ਅੱਲਾ ਪਾਕ ਖੈਰ ਕਰੇ ਜੀ। ਆਹ ਵੀ ਜਿਹੜਾ ਹੈਗਾ ਨਾ ਇਹਨੂੰ ਵੀ ਸਾਈਡਾਂ 'ਤੇ ਡਿਜ਼ਾਇਨ ਜਿਹੜੇ ਹੈਗੇ ਨਾ ਇਹਨੂੰ ਰੰਗ ਲੱਗਾ ਹੋਇਆ ਸਾਈਡਾਂ 'ਤੇ, ਬਿੱਲੂ ਨੀਲਾ ਨੀਲਾ ਡਿਜ਼ਾਇਨ ਹੈਗਾ ਬਾਰਡਰ ਦਾ, ਔਰ ਪੀਲਾ ਡਿਜ਼ਾਇਨ ਹੈਗਾ ਵਿੱਚ ਫੁੱਲ ਦੇ ਸਾਈਡਾਂ 'ਤੇ ਨਾ ਜਿਹੜਾ ਪੀਲਾ ਡਿਜ਼ਾਇਨ ਹੈਗਾ ਹੈ। ਔਰ ਜੀ ਮਾਸ਼ਾ ਅੱਲਾ ਆਹ ਵੀ ਬੜਾ ਹੀ ਪਿਆਰਾ ਔਰ ਇੰਝ ਮਜ਼ਬੂਤ ਹੋਇਆ ਨਾ ਕਿ ਕਮ ਸੁਕਮ ਇਹਦੇ 'ਚ ਤਿੰਨ ਬੋਰੀਆਂ ਪਾਈਆਂ ਹੈਗੀਆਂ, 3.5 ਬੋਰੀਆਂ ਸੀਮੈਂਟ ਦੀਆਂ, ਅਤੇ ਬਹੁਤ ਮਜ਼ਬੂਤ ਪੱਕਾ ਹੋ ਗਿਆ ਹੈਗਾ ਹੈ। ਮਾਸ਼ਾ ਅੱਲਾ ਜੀ ਅੱਲਾ ਪਾਕ ਜੀ ਰਹਿਣਾ ਨਸੀਬ ਕਰੇ ਜੀ। ਅਤੇ ਮਾਸ਼ਾ ਅੱਲਾ ਆਹ ਜਿਹੜਾ ਨਾ ਆਹ ਡਿਜ਼ਾਇਨ ਤਾਂ ਮੈਨੂੰ ਬਹੁਤ ਪਸੰਦ ਆਇਆ, ਨਜ਼ਰ ਨਾ ਲੱਗੇ ਮੇਰੀ ਲੱਗਣੀ ਆ ਲੱਗੀ ਤਾਂ, ਅਤੇ ਮਾਸ਼ਾ ਅੱਲਾ ਨਾ ਵੈਸੇ ਡਿਜ਼ਾਇਨ ਵੀ ਬਹੁਤ ਪਿਆਰਾ ਲੱਗਦਾ ਪਿਆ ਔਰ ਮੁਕੰਮਲ ਵੀ ਹੋ ਗਿਆ ਹੈਗਾ। ਅਤੇ ਹੁਣ ਜਿਹੜਾ ਹੈਗਾ ਨਾ ਬਾਈ ਮਿਸਤਰੀ ਹੋਰੀ ਨਾ ਵਾਸ਼ਰੂਮ ਵਾਲੀ ਸਾਈਡ 'ਤੇ ਲੱਗੇ ਹੋਏ ਹੈਗੇ ਨੇ, ਜਿਹੜਾ ਵਾਸ਼ਰੂਮ ਦੇ ਨਾਲ ਹੈਗਾ ਨਾ ਉਹ ਪਾਉਂਦੇ ਪੈਣ ਜੀ। ਅੱਲਾ ਪਾਕ ਦੀ ਜ਼ਿੰਦਗੀ ਕਰੇ, ਅੱਲਾ ਤਾਲਾ ਦੇ ਉਸ ਨੇਕ ਬੰਦੇ ਦੀ, ਔਰ ਬਹੁਤ ਸ਼ੁਕਰੀਆ ਹੈਗਾ ਹੈ ਦਿਲੋਂ। ਅਤੇ ਅੱਲਾ ਤਾਲਾ ਜੀ ਉਹਦੀ ਪਰੇਸ਼ਾਨੀ ਵੀ ਹੱਲ ਕਰੇ। ਅਸੀਂ ਮੈਂ ਅਤੇ ਸਾਰੇ ਭੈਣਾਂ ਭਾਈਆਂ ਨੂੰ ਰਿਕੁਐਸਟ ਕੀਤੀ ਹੈਗੀ ਹੈ ਕਿ ਸਾਰੇ ਭੈਣ ਭਾਈ ਦੁਆ ਮੰਗਣ ਕਿ ਅੱਲਾ ਤਾਲਾ ਜੀ ਉਹਦੀ ਪਰੇਸ਼ਾਨੀ ਹੱਲ ਕਰ ਛੱਡਣ, ਹੋ ਗਈ ਤਾਂ ਸਾਡੀ ਆਪੇ ਪਰੇਸ਼ਾਨੀ ਹੱਲ ਹੋ ਜਾਣੀ ਹੈਗੀ ਹੈ ਕਿਉਂਕਿ ਅਸੀਂ ਵੀ ਪਰੇਸ਼ਾਨ ਹੈਗੇ ਹਾਂ। ਅਤੇ ਅੱਲਾ ਪਾਕ ਜੀ ਉਹਨਾਂ ਦੀ ਪਰੇਸ਼ਾਨੀ ਹੱਲ ਕਰੇ ਅਤੇ ਅੱਲਾ ਤਾਲਾ ਜੀ ਕੋਈ ਅੱਛੀ ਖਬਰ ਸੁਣਾਵੇ ਅੱਜ। ਅਤੇ ਮਾਸ਼ਾ ਅੱਲਾ ਜੀ ਇਹ ਤਾਂ ਹੋ ਗਿਆ ਮੁਕੰਮਲ, ਅਤੇ ਬਾਕੀ ਹੁਣ ਸਾਈਡਾਂ 'ਤੇ ਫਿਰ ਹਾਂਜੀ ਬਾਕੀ ਵੀ ਜਿਹੜਾ ਹੈਗਾ ਨਾ ਵਾਸ਼ਰੂਮ ਦੇ ਅੱਗੇ ਜਿਹੜਾ ਹੈਗਾ ਨਾ ਉਹ ਬਾਈ ਹੋਰਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ ਹੈਗਾ ਹੈ ਕਿਉਂਕਿ ਉਹ ਅਗਲੀ ਸਾਈਡ 'ਤੇ ਥੋੜ੍ਹਾ ਜਿਹਾ ਲਾਲ ਬਾਰਡਰ ਲਾ ਦਿੱਤਾ ਹੈਗਾ, ਸਾਈਡਾਂ 'ਤੇ ਪੀਲਾ ਲੱਗ ਜਾਵੇਗਾ ਉਹ ਜ਼ਿਆਦਾ ਪਿਆਰੇ ਲੱਗੇਗਾ। ਬਾਕੀ ਜਿਹੜੇ ਖਾਨੇ ਹੈਗੇ ਉਹ ਸੀਮੈਂਟ ਵਗੈਰਾ ਪਿਆ ਹੈਗਾ ਹੋਰ, ਅਤੇ ਬਾਕੀ ਜਿਹੜਾ ਹੈਗਾ ਨਾ ਆਹ ਅੱਲਾ ਸੀਮੈਂਟ ਵੀ ਪਿਆ ਹੈਗਾ ਸਾਰਾ ਕੁਛ, ਬਾਕੀ ਅੱਲਾ ਪਾ ਖੈਰ ਕਰਦਾ ਹੈਗਾ। ਬਾਕੀ ਆਹ ਵੀ ਅੱਲੇ ਬਜਰੀ ਵਗੈਰਾ ਸਾਰੀ ਪਈ ਹੋਈ ਹੈਗੀ ਹੈ, ਅਤੇ ਡਿਜ਼ਾਇਨ ਵੀ ਸਹੀ ਲਾਉਂਦੇ ਪਏ ਹੈਗੇ ਨੇ ਵੀ ਅਗਲੇ ਪਾਸੇ ਲਾਲ ਲੱਗ ਗਿਆ ਹੈਗਾ ਵਿੱਚ ਪੀਲਾ ਲੱਗ ਜਾਵੇਗਾ ਔਰ ਅੱਗੇ ਫਿਰ ਲਾਲ ਲੱਗ ਜਾਵੇਗਾ, ਜ਼ਿਆਦਾ ਸੋਹਣਾ ਲੱਗੇਗਾ ਇਹ ਵੀ ਇੱਥੇ। ਅਤੇ ਇਨਸ਼ਾ ਅੱਲਾ ਤਾਲਾ ਹੋ ਜਾਂਦਾ ਮੁਕੰਮਲ, ਇਹ ਵੀ ਹੋ ਜਾਵੇਗਾ। ਫਿਰ ਜਿਹੜੀ ਕਿ ਨਾ ਫਰਿੱਜ ਸਾਨੂੰ ਚੁੱਕ ਕੇ ਅੰਦਰ ਰੱਖਣੀ ਪੈਣੀ ਹੈਗੀ ਕਿਉਂਕਿ ਪਹਿਲਾਂ ਵਿਹੜਾ ਕਰਾਉਣਾ ਹੈਗਾ ਹੈ, ਫਿਰ ਜਿਹੜਾ ਉਹ ਕਮਰਾ ਹੈਗਾ ਨਾ ਉਹ ਐਂਡ 'ਚ ਕਰਾਵਾਂਗੇ ਕਿਉਂਕਿ ਸਮਾਨ ਨਹੀਂ ਨਿਕਲਿਆ ਜਾਣਾ ਹੁਣ ਮੇਰੇ ਕੋਲ, ਫਿਰ ਬਾਰ ਮੁਸ਼ਕਿਲ ਬੜੀ ਹੋਣੀ ਹੈਗੀ ਹੈ। ਇਸ ਵਾਸਤੇ ਸਮਾਨ ਜਿਹੜਾ ਨਾ ਉਹ ਐਂਡ 'ਤੇ ਕੱਢ ਕੇ ਰੱਖਾਂਗੇ ਅਤੇ ਫਰਿੱਜ ਜਿਹੜੀ ਨਾ ਬਾਈ ਉਹਨੂੰ ਕਹਾਂਗੇ ਚੁੱਕ ਕੇ ਅੰਦਰ ਰੱਖ ਦੇਣਗੇ। ਬਾਕੀ ਇਹ ਵਿਹੜਾ ਰਾਤ ਨੂੰ ਵਿਹਲਾ ਕਰ ਲਵਾਂਗੇ ਅਤੇ ਇਨਸ਼ਾਅੱਲਾ ਇਹ ਵੀ ਪੱਠੀਆਂ ਪੁੱਠੀਆਂ ਲੱਗ ਜਾਣਗੀਆਂ।
ਅਤੇ ਅੱਲਾ ਪਾਕ ਖੈਰ ਕਰ, ਰੋਟੀ ਪਾਣੀ ਖਾ ਕੇ ਬਰਤਨ ਵਗੈਰਾ ਇਕੱਠੇ ਕੀਤੇ ਹੋਏ ਹੈਗੇ ਨੇ ਅਤੇ ਉਹ ਵਿੱਚ ਨਾਲ ਧੋ ਲਵਾਂਗੇ। ਫਿਰ ਬਾਅਦ ਵਿੱਚ ਮਿਸਤਰੀ ਬਾਈ ਹੋਰ ਜਦੋਂ ਜਾਂਦੇ ਹੈਗੇ ਨਾ, ਅਸੀਂ ਫਿਰ ਘਰ ਦਾ ਕੰਮ ਬਾਅਦ ਵਿੱਚ ਉਸੇ ਟਾਈਮ ਉਦੋਂ ਹੀ ਕਰੀਦਾ ਹੈਗਾ, ਕਿਉਂਕਿ ਫਿਰ ਹੁਣ ਕਰੀਏ ਨਾ ਤਾਂ ਉਹ ਵੇਖ ਲਓ ਸਲੇਬ ਤਾਂ ਕਿੰਨਾ ਗੱਟਾ ਪਿਆ ਹੋਇਆ ਹੈਗਾ ਇਸ ਸੀਮੈਂਟ ਦਾ ਉੱਡ ਉੱਡ ਕੇ, ਅਤੇ ਇਸ ਵਾਸਤੇ ਹਾਂਜੀ। ਅਤੇ ਮਾਸ਼ਾ ਅੱਲਾ ਨਾ ਮਿਸਤਰੀ ਬਾਈ ਹੋਰ ਵਿਹਲੇ ਔਖ ਚਲੇ ਗਏ ਹਨ ਜੀ। ਮਾਸ਼ਾ ਅੱਲਾ ਪੂਰੇ ਕਮਰੇ ਦਾ ਵੀ ਮਾਲ ਪਾਇਆ ਗਿਆ ਹੈਗਾ, ਔਰ ਇੱਥੇ ਵੀ ਪੱਟੀਆਂ ਵੀ ਲਾਈਆਂ ਸੀ, ਔਰ ਮਾਸ਼ਾ ਅੱਲਾ ਜੀ ਇੱਥੇ ਆ ਮਾਲ ਵੀ ਪਾ ਕੇ ਗਏ ਹਨ, ਔਰ ਇੱਥੇ ਸਾਰਾ ਮੁਕੰਮਲ ਹੋ ਗਿਆ ਹੈਗਾ। ਔਰ ਜੀ ਖਲਾਰਾ ਵੇਖ ਲਓ ਜੀ ਕਿੰਨਾ ਪਿਆ ਹੋਇਆ ਹੈਗਾ, ਹੁਣ ਉਹ ਗਏ ਹੈਗੇ ਅਤੇ ਹੁਣ ਕਰਨੇ ਹੈਗੇ ਸਫਾਈ, ਕੋਈ ਥੋੜ੍ਹੀ ਬਹੁਤ ਬਰਤਨ ਵਗੈਰਾ ਵੀ ਉਸੇ ਤਰ੍ਹਾਂ ਪਏ ਵੀ ਕਰ ਲੈਂਦੇ ਹੈਗੇ ਹਾਂ। ਬਾਕੀ ਕਮਰੇ 'ਚ ਵੀ ਬਹੁਤ ਜ਼ਿਆਦਾ ਖਿਲਾਰ ਪਿਆ ਹੋਇਆ ਹੈਗਾ, ਉਹ ਵੀ ਖੋਜ ਲੈਂਦੇ ਹਾਂ ਆ ਚੀਜ਼ਾਂ ਚੂਜ਼ਾਂ ਖੋਜ ਕੇ, ਕਿਉਂਕਿ ਰਾਤ ਨੂੰ ਨਾ ਫਿਰ ਇੱਥੇ ਅਸੀਂ ਮੰਜੀਆਂ ਪਾਣੀਆਂ ਹੁੰਦੀਆਂ ਹਨ, ਇਸ ਵਾਸਤੇ ਖਿਲਾਰਾ ਨਾ ਬੜਾ ਜ਼ਿਆਦਾ ਪੈ ਜਾਂਦਾ ਹੈਗਾ। ਅਤੇ ਸ਼ੁਕਰ ਹੈਗਾ ਅੱਲਾ ਦਾ ਕਿ ਮਾਸ਼ਾਅੱਲਾ ਵਾਹਵਾ ਅੱਜ ਕੰਮ ਹੋ ਗਿਆ ਹੈਗਾ ਹੈ, ਅਤੇ ਇਨਸ਼ਾਅੱਲਾ ਸੁਬਾਹ ਨਾ ਜਿਹੜਾ ਵਿਹੜਾ ਹੈਗਾ ਨਾ ਵਿਹੜੇ 'ਚ ਮਾਲ ਵੀ ਪਾ ਜਾਵੇਗਾ, ਪੱਟੀਆਂ ਵਗੈਰਾ ਵੀ ਲੱਗ ਜਾਣਗੀਆਂ, ਮਾਸ਼ਾਅੱਲਾ ਵਿਹੜੇ ਦਾ ਕੰਮ ਇਨਸ਼ਾਅੱਲਾ ਹੋ ਜਾਵੇਗਾ। ਬਾਕੀ ਹੁਣ ਇਹ ਹੈਗੀ ਕਿ ਮਿਸਤਰੀ ਬਾਈ ਨੇ ਕਿਹਾ ਹੈਗਾ ਕਿ ਇਹ ਚੰਗੀ ਤਰ੍ਹਾਂ ਸੁੱਕੇਗਾ ਨਾ, ਯਾਨੀ ਕਿ ਆਹ ਦੇਖੋ ਚੰਗੀ ਤਰ੍ਹਾਂ ਸੁੱਕੇਗਾ ਅਤੇ ਇਹਨੂੰ ਨਾ ਫਿਰ ਰਗੜਾਈ ਦੀ ਆਉਣੀ ਹੈਗੀ। ਅਤੇ ਹੁਣ ਮੇਰਾ ਇਰਾਦਾ ਹੈਗਾ ਕਿ ਜਿਹੜੀਆਂ ਕੋਈ ਵਾਫਰ ਚੀਜ਼ਾਂ ਹੈਗੀਆਂ ਨਾ ਉਹ ਇਸ ਕਮਰੇ ਦੇ ਵਿੱਚ ਰੱਖ ਲਵਾਂ, ਕਿਉਂਕਿ ਬੱਦਲ ਅਚਾਨਕ ਆ ਜਾਂਦੇ, ਬਾਰਿਸ਼ ਦੀ ਕੋਈ ਪਤਾ ਨਹੀਂ ਲੱਗਦਾ ਹੈਗਾ ਇਸ ਵਾਸਤੇ। ਬਾਕੀ ਸੇਫ ਲੰਬਾਰੀ ਕਾਲ ਦੀ ਇੱਥੇ ਬਾਹਰ ਹੀ ਪਈ ਹੋਈ ਹੈਗੀ ਹੈ, ਇਹਨੂੰ ਵੀ ਜ਼ਰਾ ਸਾਫ਼ ਕਰਕੇ ਨਾ, ਅਤੇ ਅੱਜ ਤਾਂ ਹੁਣ ਤਾਂ ਨਹੀਂ ਰੱਖਣੇ ਹੈਗੇ ਹਾਂ, ਕਿਉਂਕਿ ਆਹ ਵਾਲੀ ਜਗ੍ਹਾ ਉਰਲੇ ਪਾਸੇ ਇਹ ਅੱਜ ਗਿੱਲੀ ਹੈਗੀ ਹੈ, ਅਤੇ ਇਹਨੂੰ ਫਿਰ ਅੰਦਰ ਰੱਖ ਲਵਾਂਗੇ, ਕਿਉਂਕਿ ਆਸਤਾ ਆਸਤਾ ਰੇੜ ਕੇ ਨਾ ਇਹਨੂੰ ਅੰਦਰ ਰੱਖ ਲਵਾਂਗੇ ਉਸ ਪਿਛਲੇ ਕਮਰੇ ਦੇ ਵਿੱਚ। ਕਾਫੀ ਵਾਫਰ ਚੀਜ਼ਾਂ ਬਹੁਤ ਹੀ ਖਲਾਰਾ ਪਿਆ ਹੋਇਆ ਸੀ, ਕਿਉਂਕਿ ਇੱਧਰੋਂ ਸਾਰਾ ਦਿਨ ਸੀਮੈਂਟ ਉੱਡ ਉੱਡ ਕੇ ਨਾ ਬਰਤਨਾਂ 'ਤੇ ਵੀ ਪੈਂਦਾ ਹੈਗਾ, ਸਲੈਬ 'ਤੇ ਵੀ। ਇਸ ਵਾਸਤੇ ਨਾ ਜਦੋਂ ਮਿਸਤਰੀ ਬਾਈ ਹੋਰੀ ਜਾਂਦੇ ਨਾ, ਮੈਂ ਉਸ ਤੋਂ ਬਾਅਦ ਸਫਾਈ ਕਰਨੀ ਹੈਗੀ ਆ। ਮਾਸ਼ਾਅੱਲਾ ਬਰਤਨ ਵਗੈਰਾ ਧੋ ਕੇ ਸਾਰੀ ਸਫਾਈ ਹੋ ਗਈ ਹੈ, ਔਰ ਜਿਹੜਾ ਕਮਰਾ ਹੈ ਨਾ ਕਮਰੇ 'ਚ ਵੀ ਬਹੁਤ, ਕਿਉਂਕਿ ਸਾਰਾ ਦਿਨ ਇੱਕੇ ਕਮਰੇ ਦੇ ਵਿੱਚ, ਅੱਜ ਬੱਚੇ ਵੀ ਗਾਹ ਰਹਿ ਗਏ ਸੀ, ਛੁੱਟੀ ਸੀ। ਇਸ ਵਾਸਤੇ ਨਾ ਕਮਰੇ 'ਚ ਵੀ ਬੜਾ ਖਲਾਰਾ ਪਿਆ ਸੀ, ਉਹ ਵੀ ਬੜਾ ਮੁਸ਼ਕਲ ਨਾਲ ਪੂੰਜਿਆ ਹੈ, ਅਤੇ ਸੇਫ ਲੰਬਾਰੀ ਅਤੇ ਉਹ ਸਾਰਾ ਇੰਨੀ ਕੁ ਜਗ੍ਹਾ ਬਣਾ ਕੇ ਨਾ ਮੈਂ ਨਾਲ ਕਰਕੇ ਰੱਖ ਦਿੱਤੀ ਹੈਗੀ ਹੈ, ਕਿਉਂਕਿ ਰਾਤ ਟਾਈਮ ਵੀ ਦੋ ਚਾਰ ਕਣੀਆਂ ਆਈਆਂ ਸੀ ਅਤੇ ਫਿਰ ਮੈਨੂੰ ਡਰ ਸੀ ਮੈਨੂੰ ਭੇਜ ਨਾ ਜਾਵੇ। ਇਸ ਵਾਸਤੇ ਨਾ ਉਹ ਵੀ ਅੰਦਰ ਰੱਖ ਦਿੱਤੀ ਹੈਗੀ ਸੀ, ਝਾੜੂ ਵਗੈਰਾ ਮਾਰ ਕੇ ਸਾਰੀ ਸਫਾਈ ਸਫੂਈ ਹੋ ਗਈ ਹੈਗੀ ਹੈ ਮਾਸ਼ਾਅੱਲਾ ਜੀ। ਹੁਣ ਇਨਸ਼ਾਅੱਲਾ ਤਾਲਾ ਬਾਕੀ ਸੁਬਾਹ ਜਿਹੜਾ ਕੰਮ ਰਹਿ ਗਿਆ ਉਹ ਵੀ ਕਰਾਂਗੇ। ਬਾਕੀ ਮੈਂ ਕਮਰੇ ਮਾਸ਼ਾਅੱਲਾ ਇੰਨੇ ਹੋ ਗਏ ਹੈਗੇ ਨੇ ਸਾਰੇ, ਅਤੇ ਇਨਸ਼ਾਅੱਲਾ ਤਾਲਾ ਆਸਤਾ ਆਸਤਾ ਨਾ ਸਾਰਾ ਕੰਮ ਵੀ ਹੋ ਜਾਵੇਗਾ। ਬਾਕੀ ਜ਼ਿੰਦਗੀ ਨਹੀਂ ਤਾਂ ਸੁਬਾਹ ਫਰਸ਼ ਲੱਗੇਗਾ ਇੱਥੇ ਵਿਹੜੇ ਦਾ, ਫਰਿੱਜ ਹੈਗੀ ਆ, ਅਸੀਂ ਜਦੋਂ ਬਾਈ ਮਿਸਤਰੀ ਜਾਣਗੇ ਨਾ ਇਹਨੂੰ ਚੁਕਵਾ ਕੇ ਫਿਰ ਇਸ ਕਮਰੇ 'ਚ ਇੱਥੇ ਰਖਾ ਲਵਾਂਗੀ, ਕੁਛ ਥੋੜ੍ਹਾ ਜਿਹਾ ਗਿੱਲਾ ਤਾਂ ਸੁੱਕਾ ਹੋ ਜਾਵੇਗਾ, ਫਰਿੱਜ ਚੁਕਾ ਕੇ ਇੱਧਰ ਰੱਖ ਲਵਾਂਗੀ। ਬਾਕੀ ਸਾਰਾ ਗਿੱਲਾ ਕਰ ਲਵਾਂਗੀ, ਉਹੀ ਸਮਾਨ ਹੈਗਾ ਹੈ ਉਹ ਕਮਰੇ ਦੇ ਇੱਥੇ ਲੱਗ ਜਾਵੇਗਾ ਵਿਹੜੇ ਦੇ ਵਿੱਚ। ਬਾਕੀ ਇਨਸ਼ਾਅੱਲਾ ਤਾਲਾ ਸੁਬਾਹ ਜ਼ਿੰਦਗੀ ਰਹੀ ਤਾਂ ਫਿਰ ਵੇਖਿਆ ਜਾਵੇਗਾ ਜਿਹੜਾ ਕੋਈ ਕਮਰਾ ਹੈਗਾ ਜਾਂ ਹੋ ਗਿਆ। ਬਾਕੀ ਹੁਣ ਅਸੀਂ ਸਾਨੂੰ ਕੱਪੜਾ ਕੁਪੜਾ ਮਾਰਿਆ ਹੈਗਾ ਫਰਿੱਜ 'ਤੇ, ਕਿਉਂਕਿ ਛਿੱਟੇ ਪੈਂਦੇ ਹੈਗੇ ਨੇ ਸੇਫ ਦੇ ਵੀ, ਉਹ ਸੇਫ 'ਤੇ ਵੀ ਪਏ ਹੋਏ ਹੈਗੇ ਸੀ ਅਤੇ ਫਰਿੱਜ 'ਤੇ ਵੀ ਸੀਮੈਂਟ ਦੇ ਛਿੱਟੇ ਪਏ ਹੋਏ ਹੈਗੇ ਸੀ। ਕੱਪੜਾ ਮਾਰ ਕੇ ਹੁਣ ਸਾਫ਼ ਕੀਤੀ, ਕਿਉਂਕਿ ਮੇਰੇ ਤਾਂ ਸਾਰਾ ਦਿਨ ਦਿਲ ਨੂੰ ਕੁਛ ਹੁੰਦਾ ਹੈਗਾ ਸੀ, ਕਿਉਂਕਿ ਫਰਿੱਜ ਦੇ ਉੱਤੇ ਛਿੱਟੇ ਪੈਂਦੇ ਰਹੇ ਸੀ ਸਾਰਾ ਦਿਨ ਇੱਥੋਂ ਸੀਮੈਂਟ ਦੇ। ਔਰ ਜੀ ਅੱਲਾ ਪਾਕ ਖੈਰ ਕਰੇ ਜੀ, ਔਰ ਸਭ ਮੇਰੇ ਭੈਣਾਂ ਭਾਈਆਂ ਨੂੰ ਤੰਦਰੁਸਤੀ ਦੇਵੇ ਜੀ, ਔਰ ਮੈਂ ਭੈਣਾਂ ਭਾਈ ਨੂੰ ਇਜਾਜ਼ਤ ਚਾਹੁੰਦੀ ਹੈਗੀ ਹਾਂ, ਔਰ ਇਨਸ਼ਾਅੱਲਾ ਸੁਬਾਹ ਮਿਲਾਂਗੇ ਇੱਕ ਅੱਛੇ ਵਿਲਾਗ ਦੇ ਨਾਲ। ਔਰ ਸਭ ਭੈਣਾਂ ਭਾਈਆਂ ਦਾ ਬਹੁਤ ਸ਼ੁਕਰੀਆ ਅੱਛੇ ਅੱਛੇ ਕਮੈਂਟ ਕਰਨ ਵਾਸਤੇ ਵੀ, ਔਰ ਸਾਡੀ ਸਪੋਰਟ ਕਰਨ ਵਾਸਤੇ ਵੀ। ਮਾਸ਼ਾਅੱਲਾ ਜੀ ਬਹੁਤ ਅੱਛੀ ਵੀਡੀਓ ਵੀ, ਅੱਗੇ ਕੁਛ ਬਿਲਕੁਲ ਹੀ ਬੇਕਾਰ ਹੋ ਗਈ ਸੀ, ਹੁਣ ਮਾਸ਼ਾਅੱਲਾ ਕੁਛ ਅੱਛੀ ਵੀਡੀਓ ਵੀ ਚੱਲਦੀ ਪਈ ਹੈਗੀ ਹੈ, ਕਮੈਂਟ ਵੀ ਕਰਦੇ ਹੈਗੇ ਸਾਰੇ ਭੈਣ ਭਾਈ ਅੱਛੀ ਚੱਲਦੀ ਪਈ ਹੈਗੀ। ਹੁਣ ਅੱਲਾ ਪਾਕ ਜੀ ਜ਼ਿੰਦਗੀ ਕਰੇ ਔਰ ਸਭ ਦੀਆਂ ਪਰੇਸ਼ਾਨੀਆਂ ਦੂਰ, ਔਰ
ਜੀ ਅੱਲਾ ਪਾਕ ਨਾਲ ਪਾਕ ਬੰਦੇ ਦੀ ਜ਼ਿੰਦਗੀ ਕਰੇ ਔਰ ਅੱਲਾ ਪਾਕ ਜੀ ਉਹਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰੇ ਜੀ। ਇੱਕ ਬੜੀ ਵੱਡੀ ਪਰੇਸ਼ਾਨੀ ਹੈਗੀ ਸੀ ਅਤੇ ਉਹ ਮੈਂ ਤੁਹਾਨੂੰ ਕੱਲ੍ਹ ਵੀ ਰਿਕੁਐਸਟ ਕੀਤੀ ਸੀ ਸਭ ਭੈਣਾਂ ਭਾਈਆਂ ਨੇ ਕਿ ਜਿਸ ਤਰੀਕੇ ਕਿ ਮੈਂ ਤੁਹਾਡੇ ਬਾਰੇ ਸਭ ਦੇ ਬਾਰੇ ਦੁਆ ਕਰਨੀ ਹੈਗੀ ਨਾ, ਤੁਸੀਂ ਵੀ ਇਸੇ ਤਰੀਕੇ ਦੁਆ ਕਰਨੀ ਹੈਗੀ ਕਿ ਅੱਲਾ ਪਾਕ ਜੀ ਉਸ ਪਰੇਸ਼ਾਨੀ ਦਾ ਪਰੇਸ਼ਾਨੀ ਨੂੰ ਹੱਲ ਕਰੇ ਜੀ ਇਨਸ਼ਾਅੱਲਾ ਤਾਲਾ। ਅਤੇ ਜੇ ਪਰੇਸ਼ਾਨੀ ਹੱਲ ਹੋਊਗੀ ਤਾਂ ਇਨਸ਼ਾਅੱਲਾ ਮੈਂ ਭੈਣਾਂ ਭਾਈਆਂ ਨਾਲ ਸ਼ੇਅਰ ਵੀ ਕਰਾਂਗੀ ਅਤੇ ਦੱਸਾਂਗੀ ਵੀ ਜ਼ਰੂਰ। ਅਤੇ ਅੱਲਾ ਪਾਕ ਜੀ ਖੈਰ ਕਰਸੀ, ਦਿਲ 'ਚ ਤਾਂ ਬੜੀ ਉਮੀਦ ਹੈਗੀ ਕਿ ਅੱਲਾ ਤਾਲਾ ਉਸ ਪਰੇਸ਼ਾਨੀ ਨੂੰ ਹੱਲ ਕਰੇ ਜੀ। ਔਰ ਭੈਣਾਂ ਭਾਈਆਂ ਕੋਲ ਮੈਂ ਇਜਾਜ਼ਤ ਚਾਹੁੰਦੀ ਹੈਗੀ ਹਾਂ, ਸਾਡੀ ਵੀਡੀਓ ਨੂੰ ਲਾਈਕ ਕੀਤਾ ਕਰੋ, ਸਬਸਕ੍ਰਾਈਬ ਕੀਤਾ ਕਰੋ, ਵੀਡੀਓ ਸਾਡੀ ਐਂਡ ਤੱਕ ਵੇਖੀ ਕਰੋ ਔਰ ਇਨਸ਼ਾਅੱਲਾ ਸੁਬਹ ਮਿਲਾਂਗੇ ਅੱਛੇ ਵਿਲਾਗ ਦੇ ਨਾਲ। ਸਭ ਭੈਣਾਂ ਭਾਈਆਂ ਦਾ ਬਹੁਤ ਬਹੁਤ ਦਿਲੀ ਸ਼ੁਕਰੀਆ ਅੱਜ ਦੇ ਵਿਲਾਗ ਵਿੱਚ। ਇਜਾਜ਼ਤ ਚਾਹੁੰਦੇ ਹਾਂ ਜੀ, ਅੱਲਾ ਹਾਫਿਜ਼।